रहमान रहीम, अस्सलाम वालेकुम। आज मैं बनाऊंगी शलजम चिकन। शलजम मैं छिल लिया, मैं तो छिल के थोड़ा जा कट के रख लिया, लेकिन मैं तुम्हें बताने दस दी हाँ कि किदा छिलना। उपर तो इन एवं करके सारा छिल लेना, छिल के फिर छोटे छोटे पीस करके रख लो, उबालने रख देने इन्हों। मैं इन्हें छिल के कट दी हाँ, कट के फिर इन्हों उबलने वास्ते रखूँगी। मैं दिखाऊंगी तुहानू पानी पा के किवें उबालदे इन्हों। तो फिर मैं उबल जाते सारे, फिर चिकन का समान तैयार कर दी नाल। रहमान रहीम, शलजम मैं उबाल लिया अच्छी तरह। उबालने रख दिते से, मैं तुम्हें दस्या से कि मैं उबाल लूँगी इन्हों। ये उबल गया बिल्कुल। हुण मैं चिकन का चीज़ा समान तैयार करके वो डाल दी, फिर बाद बना के दिखाऊँगी, निचोड़ के बच्चे पाऊँगी। हम चिकन डालो, चिकन मैं लिया अद्धा किलो। वो वास्ते मैनू मैं तीन प्याज कट्टे आ मसाला बनाने वास्ते, अदरक लसन का पेस्ट आ, डेढ़ चम्मच लाल मिर्च का वा, नमक आपकी मर्जी जिन्ना डालोंगे, जीरा धनिया दो चम्मच, अद्धा चम्मच हल्दी का वा, चार पाँच टमाटर डालूंगी, ये चार पाँच सब्ज मिर्चा डालूंगी, फिर बाद सब्ज धनिया डालूंगी। हम मैं तुम हूँ आयल डाल दी, ये एल होवे घ्यो होवे वो तुसी आपदी मर्जी का डालोंगे, जिन्ना तुसी खाने उन्ना डालोंगे। वैसे शलजम च एल थोड़ा ज़्यादा पैंदा, लेकिन कई लोग बहुत कम भी खाते हैं ना, इसलिए फिर कम डालोंगे जो अगर कम खाने। हम मैं इस डालूंगी प्याज, जिमें प्याज थोड़े जे ब्राउन हो जाएंगे उदा ही इन्हों मैं कर लूँगी, मिच नमक मिर्च बाकी चीज़ा डालूंगी, उन्नी देर मैं ये बना के इन्हों निचोड़ लेंगी। इन्हों का पानी अच्छी तरह निचोड़ लूँगी मैं। बिस्मिल्लाहिर्रहमानिर्रहीम, प्याज ब्राउन हो गया, ज़्यादा ब्राउन नहीं किए ना, मसाला ही बनाऊंगी इन्हों का। हम मैं इन्हें डालूंगी टमाटर ते सब्ज़ मिर्चा, नाल डाल दूंगी अदरक लहसुन का पेस्ट। नाल ये नमक मिर्च हल्दी मसाले हर चीज़ नाल ही डाल दूंगी, इक्के दफा मसाला बन जूगा। मसाला बना के फिर ये चिकन डाल दूंगी, थोड़ी देर का मसाला बनाऊंगी। थोड़ा के पानी का चिट्टा दूंगी ताकि मिर्च सड़ ना जाए। ऐल जो कली प्याज लाल हो जाते ना, मिर्च डालो लाल तो फौरन मिर्च जल जाती है, इसलिए ये डालूंगी थोड़ा जहा, बस हम थोड़ा जो नरम हो गया तो फिर मैं नाल ये चिकन डाल दूंगी। बिस्मिल्लाहिर्रहमानिर्रहीम, मसाला मेरा बन के तैयार हो गया। हम मैं डालूंगी चिकन, चिकन के नाल ही भुजते भुजते वो सारा मसाला है अच्छी तरह भुज जूगा।
ਅੱਧਾ ਕੁ ਭੁੰਨੂੰਗੀ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਪਨੀਰ ਭੁੰਨ ਕੇ ਇਹਦੇ ਵਿੱਚ ਫਿਰ ਮੈਂ ਸ਼ਲਜਮ ਡਾਲ ਲੂੰਗੀ, ਤਾਂ ਕਿ ਸ਼ਲਜਮ 'ਚ ਜਿਹੜਾ ਪਾਣੀ ਹੋਊਗਾ ਉਹ ਇਹਦੇ ਨਾਲ ਹੀ ਭੁੱਜ ਜੂਗਾ ਬਹੁਤ ਅੱਛੀ ਤਰ੍ਹਾਂ ਹੈ। ਹੁਣ ਦੋ ਕੁ ਮਿੰਟ ਵਾਸਤੇ ਇਹਦੇ 'ਚ, ਇੱਕ ਦੋ ਮਿੰਟ ਵਾਸਤੇ, ਸਿਰਫ ਦੋ ਮਿੰਟ ਵਾਸਤੇ ਇਹਦੇ 'ਤੇ ਢੱਕਣ ਬੰਦ ਕਰ ਦੂੰਗੀ। ਬਿਸਮਿਲਲਾਹ ਰਹਿਮਾਨ ਰਹੀਮ। ਦੋ ਮਿੰਟ ਹੋ ਗਏ, ਦੋ ਮਿੰਟਾਂ ਤੋਂ ਬਾਅਦ ਹੁਣ ਮੈਂ ਇਹਨੂੰ ਭੁੰਨ ਗਈ ਹਾਂ। ਮਤਲਬ ਜਿਹੜਾ ਥੋੜ੍ਹਾ ਚਿਕਨ ਪਾਣੀ ਛੱਡਦਾ ਹੁੰਦਾ ਥੋੜ੍ਹਾ ਜਿਹਾ, ਉਹ ਮੈਂ ਇਹਨੇ ਪਾਣੀ ਛੱਡਤਾ, ਹੁਣ ਮੈਂ ਇਹਨੂੰ ਭੁੰਨ ਲੂੰਗੀ। ਬਸ ਥੋੜ੍ਹਾ ਜਿਹਾ ਹੋਰ ਭੁੰਨੂੰਗੀ, ਫਿਰ ਇਹਦੇ ਵਿੱਚ ਮੈਂ ਸ਼ਲਜਮ ਡਾਲ ਦੂੰਗੀ। ਸ਼ਲਜਮ ਮੈਂ ਨਿਚੋੜ ਕੇ ਆਉਣ ਅੱਛੀ ਤਰ੍ਹਾਂ ਨਿਚੋੜ ਕੇ ਰੱਖ ਲਿਆ, ਬਿਲਕੁਲ ਇਹਨਾਂ ਦੀ ਕਿੰਨੀ ਬਣਾ ਕੇ ਰੱਖ ਲਈ ਨਿਚੋੜ ਕੇ, ਬਹੁਤ ਜ਼ਿਆਦਾ ਨਹੀਂ, ਕਿਤੇ ਥੋੜ੍ਹੇ ਥੋੜ੍ਹੇ ਬਸ ਰਹਿਣ ਦਿੱਤੇ ਇਹਦੇ 'ਚ, ਥੋੜ੍ਹੇ ਬਹੁਤ ਦਿਲਾਂ ਵਿੱਚ ਹੈ ਮਤਲਬ, ਲੇਕਿਨ ਅੱਛੀ ਤਰ੍ਹਾਂ ਪਾਣੀ ਨਿਕਾਲ ਲਿਆ ਇਹਦੇ ਵਿੱਚੋਂ ਉਹਨਾਂ 'ਚ। ਜਾਂ ਸਫੇਦ ਵਾਲੇ ਸ਼ਲਜਮ ਜਿਹੜੇ ਉਹ ਇੱਦਾਂ ਬਣਾਏ ਦੇ, ਅਤੇ ਜਿਹੜੇ ਪੀਲੇ ਸ਼ਲਜਮ ਹੁੰਦੇ ਉਹਨਾਂ ਨੂੰ ਤਾਂ ਕੱਟ ਕੇ ਫਿਰ ਉਹ ਜਿਵੇਂ ਆਲੂ ਡਾਲੀ ਦੇ ਸ਼ੋਰਬੇ ਤਰ੍ਹਾਂ ਉੱਦਾਂ ਡਾਲ ਕੇ ਵੀ ਬਣਾ ਲਈਦੇ, ਉਸ ਤਰ੍ਹਾਂ ਵੀ ਬਣਾ ਲਈਦੇ, ਐਵੇਂ ਵੀ ਬਣਾ ਲਈਦੇ। ਬਿਸਮਿਲਲਾਹ ਰਹਿਮਾਨ ਰਹੀਮ। ਤਕਰੀਬਨ ਅੱਧਾ ਚਿਕਨ ਭੁੱਜ ਗਿਆ ਹੈ, ਜ਼ਿਆਦਾ ਨਹੀਂ, ਅੱਧਾ ਭੁੰਨਿਆ ਗਿਆ, ਅੱਧਾ ਰਹਿ ਗਿਆ। ਹੁਣ ਮੈਂ ਇਹਦੇ ਵਿੱਚ ਡਾਲ ਦਿੰਦੀ ਹਾਂ ਸ਼ਲਜਮ। ਸ਼ਲਜਮ ਮੈਂ 1 ਕਿਲੋ ਲਿਆ ਸੀ, ਲੇਕਿਨ ਮਤਲਬ ਥੋੜ੍ਹੇ ਆ, 1 ਕਿਲੋ ਤੋਂ ਤੁਸੀਂ ਜ਼ਿਆਦਾ ਵੀ ਡਾਲ ਸਕਦੇ ਆ। 1 ਕਿਲੋ ਦੀ ਪਿੰਨੀ ਬਣਾਓ ਤਾਂ ਥੋੜ੍ਹੇ ਜਿਹੇ ਹੀ ਹੋ ਜਾਂਦੇ ਆ, ਥੋੜ੍ਹੇ ਜਿਹੇ ਹੋ ਗਿਆ ਮੈਂ ਬਣਾਏ ਦੇ, ਲੇਕਿਨ ਜ਼ਾਇਕਾ ਤਾਂ ਅੱਛਾ ਹੁੰਦਾ, ਇਹਨਾਂ ਦਾ ਜ਼ਾਇਕਾ ਬਹੁਤ ਅੱਛਾ ਹੁੰਦਾ। ਹੁਣ ਮੈਨੂੰ ਐਨ ਅੱਛੀ ਤਰ੍ਹਾਂ ਕਰਕੇ ਭੁੰਨ ਲੂੰਗੀ, ਬਿਲਕੁਲ ਪਾਣੀ ਖਤਮ ਮੈਦਾ ਹੋ ਜਾਵੇ, ਐਨ ਅੱਛੀ ਤਰ੍ਹਾਂ ਭੁੱਜ ਜੂਗਾ ਇਹ। ਬਸ ਇੱਦਾਂ ਬਣ ਜੂਗਾ ਜਿਵੇਂ ਚਿਕਨ ਮਸਾਲੇ ਵਾਲਾ ਨਹੀਂ ਬਣਾਇਆ ਹੁੰਦਾ, ਇਸ ਤਰ੍ਹਾਂ ਦਾ ਐਨ ਬਿਲਕੁਲ ਮਸਾਲੇ ਤਰ੍ਹਾਂ ਦਾ ਸਾਰਾ ਸ਼ਲਜਮ ਵਿੱਚ ਗੋਭ ਮਿਕਸ ਹੋ ਕੇ ਬਿਲਕੁਲ ਮਸਾਲਾ ਬਣ ਜੂਗਾ। ਮਾਸ਼ਾਅੱਲਾ ਬਹੁਤ ਪਿਆਰਾ ਅੱਛਾ ਬਣਦਾ ਹੁੰਦਾ, ਖਾਣ ਨੂੰ ਤਾਂ ਬਹੁਤ ਟੇਸਟੀ ਹੁੰਦਾ, ਬਣਾ ਕੇ ਦੇਖਦੇ ਹਨ। ਬਿਸਮਿਲਲਾਹ ਰਹਿਮਾਨ ਰਹੀਮ। ਸਾਲਨ ਮੇਰਾ ਬਣ ਕੇ ਤਿਆਰ ਹੋ ਗਿਆ, ਮਾਸ਼ਾਅੱਲਾ ਬਹੁਤ ਅੱਛਾ ਬਣਿਆ। ਹੁਣ ਮੈਂ ਇਹਦੇ ਵਿੱਚ ਡਾਲਦੀ ਹਾਂ ਸਬਜ਼ ਧਨੀਆ, ਵੈਸੇ ਤਾਂ ਜੇ ਸਬਜ਼ ਧਨੀਆ ਥੋੜ੍ਹਾ ਜ਼ਿਆਦਾ ਹੋਵੇ ਤਾਂ ਉਹ ਬਹੁਤ ਅੱਛਾ ਲੱਗਦਾ ਹੁੰਦਾ। ਦੇਖਣ ਨੂੰ ਤਾਂ ਮਾਸ਼ਾਅੱਲਾ ਬਹੁਤ ਅੱਛਾ ਵਾ, ਖਾ ਕੇ ਪਤਾ ਲੱਗੂਗਾ ਕਿ ਕਿੱਦਾਂ ਦਾ ਬਣਿਆ। ਹੁਣ ਮੇਰੀ ਅੱਗ ਬੰਦ ਕਰ ਦੂੰਗੀ, ਥੋੜ੍ਹੀ ਦੇਰ ਇਹਨੂੰ ਬੰਦ ਕਰਕੇ ਰੱਖ ਦੂੰਗੀ। ਫਿਰ ਬਸ ਬਿਲਕੁਲ ਖੁਸ਼ਕ ਹੋ ਗਿਆ, ਪਾਣੀ ਛੱਡਤਾ ਉਹਨਾਂ ਨੇ, ਐਨ ਖਤਮ ਹੋ ਗਿਆ ਪਾਣੀ, ਜ਼ਰਾ ਪਾਣੀ ਦੀ ਚਾਸਣੀ, ਪਾਣੀ ਦੀ ਜ਼ਰਾ ਵੀ ਚਾਸਣੀ ਹੋਣੀ ਚਾਹੀਦੀ, ਅਗਰ ਹੋਵੇ ਥੋੜ੍ਹੀ ਜਿਹੀ ਪਾਣੀ ਦੇ ਵਿੱਚ ਚਾਸ ਰਹਿ ਗਈ, ਅਗਰ ਮਾੜਾ ਜਿਹਾ ਕਿ ਪਾਣੀ ਹੈ ਵਿੱਚ, ਤਾਂ ਫਿਰ ਇਹਨਾਂ ਦੇ ਵਿੱਚ ਉਹਦੇ ਮਤਲਬ ਆਊਗੀ ਖੁਸ਼ਬੂ, ਉੱਦਾਂ ਹੀ ਆਊਗੀ ਇਹਦੀ। ਹਾਂ, ਅਗਰ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਦਿਆ ਰਹਿ ਜਾਵੇ, ਚਾਸ ਰਹਿ ਜਾਵੇ, ਤੁਸੀਂ ਐਵੇਂ ਪਕਾਓ ਚਿਕਨ 'ਚ ਪਾ ਕੇ ਪਕਾਓ, ਅਗਰ ਤੁਸੀਂ ਉੱਦਾਂ ਵੀ ਪਕਾਓ ਤਾਂ ਥੋੜ੍ਹੀ ਜਿਹੀ ਪਾਣੀ ਦੀ ਚਾਸ ਰਹਿ ਜਾਵੇ ਨਾ, ਤਾਂ ਫਿਰ ਸ਼ਲਜਮ ਦਾ ਮਹਿਕ ਆਉਂਦਾ ਹੁੰਦਾ ਕਿ ਐਵੇਂ ਲੱਗਦਾ ਹੁੰਦਾ ਜਿਵੇਂ ਮੂਲੀ ਦਾ ਮਹਿਕ ਆਉਂਦਾ ਹੁੰਦਾ ਵਿੱਚ, ਮੂਲੀ ਤਰ੍ਹਾਂ ਦੇ ਇਹ ਵੀ ਹੁੰਦੇ ਕਿਸਮ ਦੇ ਤਾਂ, ਲੇਕਿਨ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ, ਅਤੇ ਬਿਲਕੁਲ ਮਾਸ਼ਾਅੱਲਾ ਬਹੁਤ ਅੱਛਾ ਬਣਿਆ, ਦੇਖਣ ਨੂੰ ਤਾਂ ਬਹੁਤ ਅੱਛਾ ਬਣਿਆ, ਖਾ ਕੇ ਪਤਾ ਲੱਗੂਗਾ, ਬਣਾਇਆ ਜੇ ਤੁਸੀਂ ਵੀ ਇਵੇਂ ਦਾ ਫਿਰ ਬਣਾ ਕੇ ਮੈਨੂੰ ਦੱਸਿਆ ਜੇ। ਅਗਰ ਮੇਰੀ ਵੀਡੀਓ ਪਸੰਦ ਆਏ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਅੱਲਾ ਹਾਫਿਜ਼। ਬਣਾਇਆ ਜੇ ਜ਼ਰੂਰ, ਬਣਾ ਕੇ ਮੈਨੂੰ ਜ਼ਰੂਰ ਦੱਸਿਆ ਜੀ।